प्यो बिना बनदी नहीं सौखी पहचान, दरां विच खड़े नूं कोई करे ना सलाम। प्यो बिना बनदी नहीं सौखी पहचान, दरां विच खड़े नूं कोई करे ना सलाम। मां बिना विच कन्नां विच पैंदियां नहीं लोरियां, ममता प्यार दियां हुंदियां नहीं चोरियां। भाइयां बाजों डौलियां च रहिंदी नहीं ओ जान, कल्लियां नूं आउंदा फिर खाण नूं जहान। भैण बिना जीण दा सलीका भी नहीं आउंदा, नाले बंदा इज्जतां दूजियां दियां टकाउंदा। दादा दादी बिना कोई दसे ना सियाणी गल, भुल जाण बीतियां ना दसे कोई पुराणी गल। मुकदी ए गल कोई पाउंदा मैं खलारा नहीं, सांझे परिवार बिना जीण दा नज़ारा नहीं, सांझे परिवार बिना जीण दा नज़ारा नहीं। परिवार दियां गल्लां करदियां होईयां इन्हां लाइनां नाल मैं हाजिर हाँ जी जगतार सिंह जग्गी। सब तो पहला जस पंजाबी देखने वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल नमस्कार आदाब सलाम हैलो है ते नाल दी नाल बहुत बहुत निघा स्वागत अज दे इस लाइव शो दे विच। और मैं कल फटाफट मेरिया बहुत सारिया आ रही मेरे फोन पर भी तो साढ़े स्टूडियो के फोन पर भी आ रही ने कि प्रोग्राम लेट क्यों शुरू हो रहा। सो अज प्रोग्राम थोड़ा लेट शुरू होया, थोड़ी टैक्नीकल प्रॉब्लम आ गई सी, गर्मी कैलीफोर्निया के वाहवा अज वध गई है तो इस करके शायद कोई ना कोई मशीनों थोड़ा बहुत गर्म सर्द हो गई सगिया। तो ठीक है हुण टैक्नीकल प्रॉब्लम बिल्कुल ठीक हो गई है, गल्लां बातें करांगे अज भी लाइव शो मंगल सोमवार का दिन है, खुलियां गल्लां अज हुंदियां। तो नाल दी नाल अगर गल करिए छोटी जी तो फादर जिहड़े कहिंदे लंघ के गया कल पापियां दा दिन। वैसे पंजाब की गल करिए तो कल्ला फादर ही कमाउण वाला हुंदा घर दे, बाकी कोई कमाउंदे नहीं हैगे। फादर डे ते जे गिफ्ट देना, वैसे तो पता नहीं से इधर आके पता लगा गिफ्ट का, चंडीगढ़ आके पता लगा भी फादर डे हुंदा कुछ बड़ा पता नहीं हुंदा। जे पता भी होवे तो फिर फादर नूं गिफ्ट देना हुंदा न्याणियां ने फादर दे पैसों नाल, तो मुड़ के फादर कोलों ही रिटर्न गिफ्ट की भी उम्मीद करनी हुंदी है। सो कल लंघ गया जी, बहुत बहुत मुबारकबाद दिंदे आ। और दूजी गल ये करिए कि अज 21 जून का दिन जिहड़ा वो कहिंदे भी इस साल का सब तो वड्डा दिन अज हुंदा 21 जून, तो अज सब तो वड्डा कल तो इन्हें छोटा होना शुरू हो जाना, तो हौली हौली उदों ही पता लगना जदों खट्टे जा जाऊंगे जमा ही थले हो जाना उही शाम को 5-6-7 बजे नेरा शुरू हो जाता। हूँ तो 8:30 कैलीफोर्निया की गल करिए, 8:30 प्रोग्राम जो मेरा खत्म हों उदों भी दिन हों। हाँ फटाफट आप अच्छ गल गल जी गल की करनी, अब तो कोई विषय तो कोई हों नहीं, तुम हूँ गल करनी शुरू कर दो, आप हूँ ही गल लैनी शुरू कर देनी, किसी भी टॉपिक से गल कर सकते होंगे। पर मैं अच्छ कहवगा कि साडे दर्शक जोड़े है आपो अपने पिता को समर्पित कोई गल, पिता परमात्मा सब दे सलामत रखे, जिन्हें है जिन्हें नहीं है इस दुनिया के उन्होंने अपने चरणों के निवास देवे। पर अज का प्रोग्राम मेरा पिता बापू पापा जिहड़ा जिहड़ा भी असं कोई नाम लैने एक तो वह मैं जिक्र करना चाहुंदा सारे दर्शकों वास्ते, उन्हां अजकल दे न्याणों नूं पता ही नहीं पापा जी की हुंदा सी, जां कदे बाई जी भी कहिंदे सीगे प्यो नूं। ते सो किहड़े किहड़े नावां नाल साडे पंजाब दी गल करिए तां अक्सर प्यो नूं पुकारिया जांदा, इह आपां अज गल करांगे। अपने अपने पिता जी नूं डैडी नूं पापा जी नूं समर्पित कोई भी दो गल्लां उन्हां दी शान दे विच अज तुसीं करनियां, जदों मर्जी कॉल करके कल आपां शुरू कर देंगे। तो नाल दी नाल गल करिए कि केजरीवाल की पंजाब फेरी जिहड़ी आ ਉਹ ਹੋਈ ਹੈ ਬੜੀ ਧੂਮਧਾਮ ਦੇ ਨਾਲ, ਅਤੇ ਔਰ ਕਿਹਾ ਇਹੀ ਜਾਂਦਾ ਕਿਹਾ ਤਾਂ ਹੁਣ ਪਤਾ ਨਹੀਂ ਧਮਾਕਾ ਅਸਲ ਦੇ ਵਿੱਚ ਹੈ ਕਿਹੜਾ। ਪਿੱਛੇ ਜੇ 6 ਬੰਦੇ ਕੋਈ ਹੋਏ ਸੀਗੇ ਬੀਜੇਪੀ 'ਚ ਦਾਖਲ, ਅਤੇ ਉਹ ਵੀ ਧਮਾਕਾ ਹੀ ਦੱਸਦੇ ਸੀਗੇ। ਅਤੇ ਅੱਜ ਵਿਜੇ ਕੁੰਵਰ ਪ੍ਰਤਾਪ ਸਿੰਘ ਜਿਹੜੇ ਇਹਦੇ ਸੀਗੇ ਇੰਚਾਰਜ ਬੇਅਦਬੀ ਕਾਂਡ ਦੇ, ਅਤੇ ਉਹ ਜਿਹੜੇ ਹੈਗੇ ਨੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ। ਸੋ ਇਹ ਵੀ ਤਾਂ ਕਹਿੰਦੇ ਧਮਾਕਾ ਹੀ ਕਹਿੰਦੇ ਹੋਇਆ, ਆਉਣ ਵਾਲੇ ਦਿਨਾਂ 'ਚ ਕੀ ਧਮਾਕੇ ਹੋਣਗੇ ਤਾਂ ਉਹ ਹਜੇ ਉਹਨਾਂ ਨਾਲ ਸਮਾਂ ਹੀ ਦੱਸੂਗਾ। ਅਗਲੀ ਗੱਲ ਜਿਹੜੀ ਆ, ਕੇਜਰੀਵਾਲ ਸਾਹਿਬ ਕਹਿੰਦੇ ਵੀ ਜਿਹੜਾ ਸੀ ਐੱਮ ਦਾ ਚਿਹਰਾ ਸਿੱਖ ਚਿਹਰਾ ਹੀ ਹੋਏਗਾ। ਇਸ ਤੋਂ ਕਾਫੀ ਹੱਦ ਤੱਕ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਭਗਵੰਤ ਮਾਨ ਨੂੰ ਹੀ ਆਉਣ ਵਾਲੇ ਦਿਨਾਂ 'ਚ ਉਹ ਮੁੱਖ ਮੰਤਰੀ ਦਾ ਚਿਹਰਾ ਡਿਕਲੇਅਰ ਕਰਨਗੇ, ਜੇ ਨਵਜੋਤ ਸਿੱਧੂ ਨਾਲ ਕੋਈ ਗੱਲਬਾਤ ਨਹੀਂ ਬਣਦੀ ਤਾਂ। ਕਾਫੀ ਚੀਜ਼ਾਂ ਕਲੀਅਰ ਹੁੰਦੀਆਂ ਜਾਂਦੀਆਂ, ਪਰ ਅੱਜ ਮੈਂ ਜਾਵਾਂਗਾ ਵੀ ਜ਼ਰੂਰ ਇੱਕ ਤਾਂ ਗੱਲ ਕਰੀਏ ਵੀ ਕਿਹੜੇ ਕਿਹੜੇ ਮੁਲਕ 'ਚ ਕਿਵੇਂ ਕਹਿੰਦੇ ਸੀ ਕਾਲਾ ਲੈਣੀ ਸ਼ੁਰੂ ਕਰਨ, ਗੀਤ ਵੀ 2-3 ਬੜੇ ਸੋਹਣੇ ਮੈਂ ਲਿਆ ਸੀਗਾ, ਅਤੇ ਉਹ ਵੀ ਨਾਲ ਲਵਾਂਗੇ ਤੁਹਾਡੇ ਅਤੇ ਨਾਲ ਕਾਲਾਂ ਦਾ ਸਿਲਸਿਲਾ ਵੀ ਸ਼ੁਰੂ ਕਰਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਰਾ ਗੁਰਜੀਤ ਸਿੰਘ ਜੀ ਸੰਦਰ ਸਾਹਿਬ। ਹਾਂਜੀ ਜੱਗੀ ਸਾਹਿਬ, ਸਤਿ ਸ਼੍ਰੀ ਅਕਾਲ, ਬੜੀ ਖੁਸ਼ੀ ਹੋਈ ਅੱਜ ਤੁਹਾਡੇ ਨਾਲ ਗੱਲ ਕੀਤੀ ਫੋਨ 'ਤੇ, ਤੁਸੀਂ ਰਿਸਪੋਂਸ ਕੀਤਾ। ਮੈਂ
ਆਪਣੇ ਕੀਮਤੀ ਵਕਤ ਚੋਂ ਵੀ ਸਮਾਂ ਕੱਢ ਕੇ ਤੇ ਬਹੁਤ ਵਧੀਆ ਲੱਗਾ, ਇੱਕ ਚੰਗੀ ਕੁਆਲਿਟੀ ਹੈ। ਨਹੀਂ ਬਹੁਤ ਮਿਹਰਬਾਨੀ ਜੀ, ਮੈਂ ਤਾਂ ਜ਼ਰੂਰ, ਮੈਨੂੰ ਬੜਾ ਵਧੀਆ ਲੱਗਦਾ ਜਦੋਂ ਸਾਡੇ ਕੋਈ ਕਾਲਰ ਵੈਸੇ ਮੋਬਾਈਲ ਤੇ ਫੋਨ ਕਰਦੇ ਕੋਈ ਸਲਾਹ ਪੁੱਛੀ ਹੋਵੇ ਤੇ ਬੜਾ ਖੁਸ਼ ਮੈਂ ਤੁਹਾਡੇ ਕੋਲ ਸਲਾਹ ਪੁੱਛੀ ਔਰ ਤੁਸੀਂ ਮੈਨੂੰ ਨੇਕ ਸਲਾਹ ਦਿੱਤੀ, ਉਹਦੇ ਲਈ ਤੁਹਾਡਾ ਥੈਂਕ ਯੂ। ਇੱਕ ਦਿਨ ਤੁਸੀਂ ਪ੍ਰੋਗਰਾਮ 'ਚ ਲਿਆਏ ਸੀ ਕ੍ਰੋਧ ਉੱਤੇ, ਹਾਂਜੀ, ਤੇ ਮੈਂ ਕ੍ਰੋਧ ਦੇ ਨਾਲ ਚਿੰਤਾ ਵੀ ਜੋੜ ਦਿੱਤੀ ਤੇ ਮੈਂ ਕਵਿਤਾ ਲਿਖੀ ਉਹਦੇ ਬਾਰੇ, ਕ੍ਰੋਧ ਅਤੇ ਚਿੰਤਾ। ਪਹਿਲਾਂ ਪਿਤਾ ਜੀ ਬਾਰੇ ਆਪਣੇ ਦੱਸ ਦਿਓ, ਨਾਮ ਉਹਨਾਂ ਦਾ ਕੀ ਸੀ ਤੇ ਉਹਨਾਂ ਦੀ ਕੋਈ ਕੁਆਲਿਟੀ ਬਹੁਤ ਵਧੀਆ ਜਿਹੜੀ ਤੁਹਾਨੂੰ ਲੱਗਦੀ ਹੋਵੇ? ਵੈਸੇ ਤਾਂ ਸਾਰੀਆਂ ਕੁਆਲਿਟੀਆਂ ਹੁੰਦੀਆਂ ਜੀ ਬਾਪ ਦੇ ਵਿੱਚ। ਪਿਤਾ ਜੀ ਦੇ ਵਿੱਚ ਇਹ ਕੁਆਲਿਟੀ ਸੀ ਕਿ ਬਹੁਤ ਠੰਡੇ ਸੁਭਾਅ ਦੇ ਸੀ। ਉਹਨਾਂ ਨੇ ਆਰਮੀ ਦੇ ਵਿੱਚ 28 ਨੌਕਰੀ ਕੀਤੀ ਅੰਗਰੇਜ਼ਾਂ ਦੇ ਨਾਲ, ਔਰ ਇੰਗਲਿਸ਼ ਫ੍ਰੀਕੁਐਂਟਲੀ ਬੋਲ ਲੈਂਦੇ ਸੀ। ਉਹ ਆਪਣੇ ਸਮੇਂ ਦੇ ਅੰਗਰੇਜ਼ਾਂ ਨਾਲ ਰਹੇ ਸੀ ਉੱਤੇ, ਤੇ ਆਰਮੀ ਦੇ ਵਿੱਚ ਉਹ ਸੂਬੇਦਾਰ ਹੈੱਡ ਕਲਰਕ ਰੈਂਕ ਤੋਂ ਰਿਟਾਇਰ ਹੋਏ ਜੀ, ਤੇ ਬਾਅਦ ਮੈਂ ਵੀ ਫੌਜ ਵਿੱਚ ਭਰਤੀ ਹੋ ਗਿਆ। ਤੇ ਸਾਡਾ ਨਾਮ ਕੀ ਸੀ, ਉਹਨਾਂ ਦਾ ਨਾਮ ਕੀ ਸੀ, ਨਾਮ ਫਾਦਰ ਸਾਹਿਬ? ਉਹਨਾਂ ਦਾ ਨਾਮ ਸੀ ਮਹਾਨ ਸਿੰਘ। ਤੇ ਕੀ ਕਹਿ ਕੇ ਬੁਲਾਉਂਦੇ ਸੀ ਤੁਸੀਂ ਪਿਤਾ ਜੀ, ਪਾਪਾ ਜੀ ਕੀ ਕਹਿ ਕੇ ਬੁਲਾਉਂਦੇ ਸੀ? ਅਸੀਂ ਬਾਊ ਜੀ, ਕਿਉਂਕਿ ਬਾਊ ਕਹਿੰਦੇ ਸੀ ਬਹੁਤ ਸਾਰੇ, ਤੇ ਅਸੀਂ ਵੀ ਬਾਊ ਜੀ ਕਹਿਣ ਲੱਗ ਗਏ। ਹਾਂ, ਮੜੇ ਹੋਲਡ ਰੱਖਿਓ, ਉਹਨਾਂ ਦੇ ਨਾਲ ਮੜੇ ਹੋਲਡ ਰੱਖਿਓ। ਇਹ ਵੈਸੇ ਕਈ ਜਗ੍ਹਾ ਦੇਖਿਆ ਜੀ, ਆਪਣੇ ਫਾਦਰ ਨੂੰ ਚਾਚਾ ਵੀ ਕਹਿੰਦੇ ਸੀ, ਕਿਉਂਕਿ ਨਿਆਣਿਆਂ ਨੇ ਜਿਹੜੇ ਛੋਟੇ ਨਿਆਣੇ ਦੂਜੇ ਹੋਣੇ ਕੋਈ, ਉਹਨਾਂ ਨੇ ਜੋ ਕਹਿਣਾ ਬਹੁਤ ਮੈਂ ਵੱਡੀ ਲਿਖੀ ਸੀ, ਪਰ ਮੈਂ ਛੋਟੀ ਜੀ ਸੁਣਾਉਂਦਾ। ਆਪਣੇ ਕੋਲ ਸਮਾਂ ਥੋੜਾ ਹੁੰਦਾ, ਜਿਵੇਂ ਤੁਸੀਂ ਲੇਖ ਦੀ ਵੀ ਗੱਲ ਕੀਤੀ ਸੀ, ਲੇਖ ਆਪਾਂ ਨੂੰ ਕੁਝ ਦੱਸਣ ਚ ਬਹੁਤ ਵਧੀਆ, ਲੋਕ ਪਸੰਦ ਵੀ ਕਰਦੇ ਨੇ, ਕਹਾਣੀ ਹੋਵੇ ਕੋਈ ਲੇਖ ਹੋਵੇ, ਪਰ ਸਮੇਂ ਦੀ ਆਪਾਂ ਨੂੰ ਜੀ ਕਵਿਤਾ ਕੰਟੀਨਿਊ ਕਰੋ ਜੀ। ਜੀ ਸਰਦਾਰ ਸਾਹਿਬ, ਕ੍ਰੋਧ ਅਤੇ ਹਾਂਜੀ ਕ੍ਰੋਧ ਅਤੇ ਚਿੰਤਾ ਬੰਦੇ ਦੇ ਵੱਡੇ ਦੋ ਦੁਸ਼ਮਣ, ਇਹਨਾਂ ਨੂੰ ਗਲੇ ਨਾ ਲਗਾਇਆ ਕਰੋ ਜੀ। ਕ੍ਰੋਧ ਨਾਲ ਹੈ ਮਤ ਮਾਰੀ ਜਾਂਦੀ, ਚਿੰਤਾ ਉਮਰ ਨੂੰ ਖਾਇਆ ਕਰੇ ਜੀ। ਕ੍ਰੋਧ ਨਾਲ ਹੈ ਮਨ ਦੀ ਸ਼ਾਂਤੀ ਭੱਜ ਜਾਂਦੀ, ਚਿੰਤਾ ਖੂਬਸੂਰਤੀ ਘਟਾਇਆ ਕਰੇ ਜੀ। ਕ੍ਰੋਧ ਕਚਹਿਰੀਆਂ ਦੇ ਹੈ ਚੱਕਰ ਲਗਵਾਵੇ, ਚਿੰਤਾ ਘੁਣ ਵਾਂਗ ਖਾਈ ਜਾਵੇ ਜੀ। ਕ੍ਰੋਧ ਨਾਲ ਘਰ ਨੇ ਟੁੱਟ ਜਾਂਦੇ, ਚਿੰਤਾ ਸਾਇਲੈਂਟ ਕਿਲਰ ਬਣ ਜਾਵੇ ਜੀ। ਬੰਦਿਆ ਜ਼ਿੰਦਗੀ ਚ ਜੇ ਹੈ ਖੁਸ਼ ਰਹਿਣਾ, ਨੇੜੇ ਇਹਨਾਂ ਦੇ ਨਾ ਜਾਇਆ ਕਰ ਜੀ। ਕ੍ਰੋਧ ਅਤੇ ਚਿੰਤਾ ਬੰਦੇ ਦੇ ਵੱਡੇ ਦੋ ਦੁਸ਼ਮਣ, ਇਹਨਾਂ ਨੂੰ ਮਿੱਤਰ ਨਾ ਬਣਾਇਆ ਕਰ। ਆਖਰੀ ਲਾਈਨ ਹੈ ਭਾਨੇ ਵਾਲੇ ਗੁਰਦੀਪ ਸਿੰਘ ਸੰਧਰ ਨੂੰ, ਕ੍ਰੋਧ ਤੇ ਚਿੰਤਾ ਚੰਗੇ ਨਹੀਂ ਲੱਗਦੇ, ਇਸ ਦੀ ਗਲੀ ਚ ਨਾ ਪੈਰ ਪਾਇਆ ਕਰ, ਇਸ ਦੀ ਗਲੀ ਚ ਨਾ ਪੈਰ ਪਾਇਆ ਕਰ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਸਾਹਿਬ ਮਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ ਜੀ ਬਾਕੀ ਤਾਂ ਜਿਹਨਾਂ ਨੇ ਫਾਦਰ ਲਾਏ ਆ ਉਹ ਵੈਰੀ ਲੱਕੀ। ਹਾਂ, ਇਹ ਵੀ ਪਰਮਾਤਮਾ ਦੀ ਮਿਹਰ ਆ। ਉੱਨੀ ਸਾਲ ਚ ਇੰਡੀਆ ਤੇ ਮੇਰੇ ਪਾਪਾ ਜੀ ਇੱਥੇ ਗੋਡੇ ਜੀ ਨੀ ਸੁਣਾਉਣ ਚਲ ਗਿਆ ਇੰਡੀਆ। ਅੱਛਾ ਜੀ। ਉੱਥੇ ਬਾਅਦ ਚ ਚਲੋ ਗੋਡੇ ਦਾ ਚੇਂਜ ਹੋ ਗਿਆ, ਬਾਅਦ ਦਵਾਈ ਦੇ ਉੱਤੇ ਉਹਨੂੰ ਬਲੱਡ ਪ੍ਰੈਸ਼ਰ ਸ਼ੂਗਰ, ਉਹਨੂੰ ਇੱਕ ਕਦੇ ਹੋਈ ਨੀ ਜ਼ਿੰਦਗੀ ਚ। ਉਹ ਜਦੋਂ ਖਾਧੀ ਤੇ ਉਹ ਜਦੋਂ ਸਿੱਧਾ ਹੋ ਗਿਆ ਪਾਸ ਆਊਟ, ਉੱਥੇ ਫਟਾਫਟ ਉਹਨਾਂ ਜਲੰਧਰ ਲੈ ਗਿਆ। ਉੱਥੇ ICU ਚ ਰਹੇ 3-4 ਮਹੀਨੇ। ਅੱਛਾ, ਚਲੋ ਉਹ ਲੱਕੀ ਸੀਗੇ, ਬਚ ਕੇ। ਇਹਦੇ ਸਾਲ 11 ਮਾਰਚ ਨੂੰ ਮੈਂ ਚੜਾਇਆ ਉੱਥੋਂ ਜਾ ਕੇ, ਫਿਰ 12 ਮਾਰਚ ਨੂੰ ਪਹੁੰਚ ਗਿਆ ਵੀ ਹੁਣ ਠੀਕ ਠਾਕ ਆ। ਤੇ ਇਸ ਕਰਕੇ ਜਿਹੜੇ ਜਿਹਨਾਂ ਦੀ ਨਾਮ ਕੀ ਸੀ, ਉਹਨਾਂ ਦਾ ਕੀ ਕਹਿ ਕੇ ਬੁਲਾਉਂਦੇ ਤੁਸੀਂ? ਪਾਪਾ ਜੀ ਹੁਣੀ ਬਾਈ ਜੀ ਕਹਿੰਦੇ ਸੀ, ਅਸੀਂ ਬਾਈ ਜੀ ਕਹਿੰਦੇ ਸੀ।
ਅਸੀਂ ਬੜੀ ਖੁਸ਼ੀ ਆ, ਚਲੋ ਪਰਮਾਤਮਾ ਉਹਦਾ ਸਾਰੇ ਕਹਿੰਦੇ ਵੀ ਮੈਨੂੰ ਫੋਨ ਆਉਣੇ ਵੀ ਪਤਾ ਨੀ ਟਾਈਮ ਕਿੱਦਾਂ ਫੋਨ ਆ ਸਕਦਾ, ਪਰ ਇਸ ਟਾਈਮ ਬਹੁਤ ਸੋਹਣੇ ਲਾਈ ਆ ਤੁਰੇ ਫਿਰਦੇ ਆ, ਪਰਮਾਤਮਾ ਵੀ ਮੇਰੇ ਆ ਜੀ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਜਿਨ੍ਹਾਂ ਦੇ ਜਾ ਚੁੱਕੇ ਨੇ ਉਹਨਾਂ ਨੂੰ ਬਲੈਸਿੰਗ ਮਿਲਦੀਆਂ ਹੀ ਨੇ ਉੱਪਰੋਂ ਹੈਵਨ ਦੇ ਵਿੱਚੋਂ ਹੀ, ਦੇ ਆਰ ਸ਼ਾਵਰਿੰਗ ਦੇਅਰ ਬਲੈਸਿੰਗਸ। ਬਿਲਕੁਲ ਜੀ। ਤੁਸੀਂ ਕੀ, ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਸੀ? ਲੇਖਰਾਜ। ਲੇਖਰਾਜ ਜੀ, ਤੇ ਤੁਸੀਂ ਕੀ ਕਹਿ ਕੇ ਬੁਲਾਉਂਦੇ ਸੀ ਉਹਨਾਂ ਨੂੰ? ਅਨਫੋਰਚੂਨੇਟਲੀ ਕੋਈ ਟਾਈਮ ਨਹੀਂ ਮਿਲਿਆ, ਮੈਂ ਸਿਰਫ 2 ਸਾਲ ਦੀ ਸੀ, ਮੈਨੂੰ ਪਤਾ ਹੀ ਨਹੀਂ। ਚਲੋ ਵਾਹਿਗੁਰੂ। ਮਾਈ ਬਾਪ ਸੀ, ਮਾਈ ਬਾਪ ਸੀ ਤੇ ਮਾਈ ਮਾਂ ਸੀ, ਦੋਨੋਂ ਚੀਜ਼ਾਂ ਦਾ ਉਹਨੇ, ਦੋਨੋਂ ਚੀਜ਼ਾਂ ਦਾ ਉਹਨੇ ਕੰਮ ਕੀਤਾ। ਵਾਹ ਜੀ ਵਾਹ। ਹਾਂਜੀ, ਤੇ ਕੀ ਸਾਂਝਾ ਕਰਨਾ ਚਾਹੁੰਦੇ ਜੀ ਸਾਡੇ ਦਰਸ਼ਕਾਂ ਨਾਲ? ਕੁਝ ਹੈ ਟਾਈਮ? ਹਾਂਜੀ ਹਾਂਜੀ, ਜ਼ਰੂਰ, ਤੁਹਾਡੇ ਵਾਸਤੇ ਤੁਸੀਂ ਕਦੇ ਕਦੇ ਕਾਲ ਕਰਦੇ ਹੋ ਟਾਈਮ ਟਾਈਮ ਜੀ। ਚਲੋ ਅੱਜ ਤੁਹਾਨੂੰ ਇੱਕ ਪੰਜਾਬੀ ਸੌਂਗ ਸੁਣਾ ਦਿੰਦੇ। ਜ਼ਰੂਰ। ਹਾਣਾ ਓ ਸਜਣਾ ਡਰ ਦੀ ਵਾਜ ਨ ਮਾਰਾ, ਮਤ ਮਨ ਹੂ ਸਕਹਾਈ, ਦਿਲ ਮੇਰੇ ਨੂੰ ਡਰ ਲੱਗਦਾ ਕਿਤੇ ਵਿਛੜੀਆਂ ਨਾ ਮਰ ਜਾਈਏ, ਵੀ ਲੱਗੀਆਂ ਦੀ ਲੱਜ ਰੱਖ ਲਈ ਕਿਤੇ ਭੁੱਲ ਨਾ ਜਾਵੀ ਅਣਜਾਣਾ, ਤੇਰੀ ਮੇਰੀ ਇੱਕ ਜਿੰਦੜੀ ਸਾਡੇ ਦਿਲ ਦਾ ਰੋਗ ਪੁਰਾਣਾ, ਵੀ ਲੱਗੀਆਂ ਦੀ ਲੱਜ ਰੱਖ ਲਈ ਕਿਤੇ ਭੁੱਲ ਨਾ ਜਾਵੀ ਅਣਜਾਣਾ, ਜਾ ਸਜਣਾ ਰੱਬ ਰਾਖਾ ਤੇਰਾ, ਹਾਲੀ ਤੇ ਦਿਲ ਡੁੱਬਦਾ ਏ ਮੇਰਾ, ਬੈਠੀ ਰਹਿਣਾ ਰਾਵਾਂ ਮਲਕੇ ਤੇਰੀ ਤਾਂਗ ਚ ਮੈਂ ਮਰ ਜਾਣਾ, ਵੀ ਲੱਗੀਆਂ ਦੀ ਲੱਜ ਰੱਖ ਲਈ ਕਿਤੇ ਭੁੱਲ ਨਾ ਜਾਈ ਅਣਜਾਣਾ, ਤੇਰੀ ਮੇਰੀ ਇੱਕ ਜਿੰਦੜੀ ਸਾਡੇ ਦਿਲ ਦਾ ਰੋਗ ਪੁਰਾਣਾ, ਇੱਕੋ ਪਿਆਰ ਤੇ ਦੋ ਪਰਛਾਵੇਂ, ਇੱਕੋ ਪਿਆਰ ਤੇ ਦੋ ਪਰਛਾਵੇਂ, ਯਾਦ ਰੱਖੀ ਤੂੰ ਜਿੱਤ ਵੱਲ ਜਾਵੇਂ, ਸ਼ਮਾ ਜਿਹੜਾ ਛੱਡ ਜਾਵੇ ਉਹਨੂੰ ਨਹੀਂ ਕਹਿੰਦੇ ਪਰਵਾਨਾ, ਸ਼ਮਾ ਜਿਹੜਾ ਛੱਡ ਜਾਵੇ ਉਹਨੂੰ ਨਹੀਂ ਕਹਿੰਦੇ ਪਰਵਾਨਾ, ਵੀ ਲੱਗੀਆਂ ਦੀ ਲੱਜ ਰੱਖ ਲਈ ਕਿਤੇ ਭੁੱਲ ਨਾ ਜਾਵੀ ਅਣਜਾਣਾ। ਬਹੁਤ ਮਿਹਰਬਾਨੀ ਸੁਦਰਸ਼ਨ ਜੀ, ਕਾਲ ਕਰਨ ਵਾਸਤੇ ਤੁਹਾਡਾ ਬਹੁਤ ਧੰਨਵਾਦ ਜੀ। ਥੈਂਕ ਯੂ, ਥੈਂਕ ਯੂ ਜੀ। ਨਾਲ ਦੀ ਨਾਲ ਸਮਾਂ ਬ੍ਰੇਕ ਦਾ ਵੀ ਹੋ ਗਿਆ ਅਤੇ ਗੱਲ ਆ ਯੋਗਾ ਡੇ ਦੀ ਵੀ ਕਰਨੀ ਸੀ, ਬਸ ਦੇਖਦੇ ਸਮਾਂ ਮਿਲਿਆ ਤਾਂ ਉਹ ਵੀ ਗੱਲ ਥੋੜ੍ਹੀ ਬਹੁਤ ਕਰਾਂਗੇ ਜ਼ਰੂਰ। ਅਤੇ ਤੁਹਾਡੇ ਪਿਤਾ ਜੀ ਦਾ ਨਾਮ ਅਤੇ ਕੋਈ ਆਪਾਂ ਕੀ ਕੀ ਕਹਿ ਕੇ ਬੁਲਾਉਂਦੇ ਸੀ ਖਾਸ ਤੌਰ 'ਤੇ? ਔਰ ਮੈਂ ਦੇਖਿਆ ਜੀ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਨਾਵਾਂ ਨਾਲ ਬੁਲਾਉਂਦੇ ਸੀਗੇ,
ਅਤੇ ਬਾਹਰਲੇ ਮੁਲਕਾਂ ਦੀ ਗੱਲ ਕਰੀਏ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਵੱਖਰਾ ਜਰਮਨ ਦੇ ਵਿੱਚ ਵਾਟਰ ਕਹਿ ਕੇ ਬੁਲਾਉਂਦੇ ਪਿਤਾ ਨੂੰ, ਵਾਟਰ VAT ER, ਫਰੈਂਚ ਵਿੱਚ ਪੈਰੋ, ਸਪੈਨਿਸ਼ ਦੇ ਵਿੱਚ ਪਾਦਰੇ, ਅਤੇ ਡੱਚ ਦੇ ਵਿੱਚ ਵਾਡਰ, ਇਟਲੀ 'ਚ ਵੀ ਪਾਦਰੇ, ਪੁਰਤਗਾਲ 'ਚ ਪਾਈ, ਅਤੇ ਜਪਾਨ ਦੇ ਵਿੱਚ ਕਹਿੰਦੇ ਨੇ ਜੀ ਪਿਓ ਨੂੰ ਚੀਚੀ, ਵੱਖ ਵੱਖ ਨਾਵਾਂ ਨਾਲ। ਤੁਹਾਡੇ ਕੀ ਵਿਚਾਰ ਨੇ, ਕੀ ਕਹਿਣਾ ਚਾਹੁੰਦੇ ਅੱਜ? ਫਾਦਰ ਜੀ ਦੀ ਗੱਲ ਚੱਲਦੀ ਹੈ, ਫਾਦਰ ਦੀ ਗੱਲ ਚੱਲ ਰਹੀ ਹੈ, ਬਾਕੀ ਕੋਈ ਵੀ ਗੱਲ ਕਰਨੀ ਚਾਹੋ ਉਹ ਵੀ ਕਰ ਸਕਦੇ ਹੋ। ਅਗਲੀਆਂ ਕਾਲਾਂ ਜਿਹੜੀਆਂ ਲੈਣੀ ਸ਼ੁਰੂ ਕਰਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਆਉਣੇ ਰਹੋ। ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਸੀਗਾ ਜੀ? ਹਾਂਜੀ, ਉਹਨਾਂ ਦਾ ਨਾਮ ਸੀ ਜੀ ਬਲਵੰਤ ਸਿੰਘ। ਵਾਹ ਜੀ ਵਾਹ। ਉਹ ਵੀ ਫੌਜ ਵਿੱਚ ਸੀਗੇ ਤੇ ਸੂਬੇਦਾਰ ਰਿਟਾਇਰ ਹੋਏ। ਅੱਛਾ ਜੀ। ਤੇ ਮਤਲਬ ਬਹੁਤ ਹੀ ਮਤਲਬ ਇੱਕ ਮਹਾਂਪੁਰਖ ਸੀਗੇ ਉਹ। ਵਾਹ ਜੀ ਵਾਹ। ਪਿਤਾ ਜੀ ਕਹਿੰਦੇ ਸੀਗੇ ਕਿ ਕੀ ਕਹਿੰਦੇ? ਨਹੀਂ, ਅਸੀਂ ਕਿਉਂਕਿ ਸਾਡਾ ਤਾਇਆ ਪੂਰਾ ਹੋ ਗਿਆ ਸੀ ਤੇ ਤਾਈ ਵੀ ਫਿਰ ਜਿਵੇਂ ਉਹ ਮਤਲਬ ਜਿਵੇਂ ਪਿੰਡਾਂ ਦੇ ਵਿੱਚ ਹੁੰਦਾ ਏ ਤੇ ਦੋ ਪਰਿਵਾਰ ਸੀਗੇ ਸਮਝ ਲਓ ਜੀ। ਤੇ ਉਹ ਮੇਰੇ ਤਾਈ ਦੇ ਵੀ ਇੱਕ ਲੜਕਾ ਬਾਅਦ ਵਿੱਚ ਹੋਇਆ, ਪਹਿਲਾਂ ਦੋ ਤਾਇਆ ਜੀ ਦੀਆਂ ਲੜਕੀਆਂ ਸੀਗੀਆਂ ਤੇ ਅਸੀਂ ਵੀ ਤਿੰਨ ਭਰਾ ਤੇ ਦੋ ਭੈਣਾਂ ਹੋਈਆਂ, ਸਮਝ ਲਓ ਚਾਰ ਭਰਾ ਹੋ ਗਏ ਤੇ ਚਾਰ ਭੈਣਾਂ ਹੋ ਗਈਆਂ। ਬਿਲਕੁਲ ਜੀ ਬਿਲਕੁਲ, ਸਾਰੇ ਪਰਿਵਾਰ ਦੀਆਂ। ਤੇ ਉਹਨਾਂ ਨੇ ਸਭ ਦਾ ਹੀ ਓਨਾ ਹੀ ਪਿਆਰ ਕੀਤਾ ਏ, ਕੋਈ ਉਹਨਾਂ ਨੂੰ ਆਪਣਾ ਬਗਾਨਾ ਹੁੰਦਾ ਹੀ ਨਹੀਂ ਸੀਗਾ ਜੀ। ਤੇ ਹਰੇਕ ਗੱਲ ਮਤਲਬ ਬੜੇ ਉਹ ਧਿਆਨ ਨਾਲ ਕਰਦੇ। ਤੇ ਮੈਂ ਜਦੋਂ ਮਤਲਬ ਮੇਰਾ ਮੰਗਣਾ ਹੋ ਗਿਆ ਤੇ ਗੱਲਾਂ ਦੇ ਵਿੱਚ ਬੈਠੇ ਕਰਦੇ ਸੀ ਸਾਰੀਆਂ ਕੁੜੀਆਂ ਦਾ, ਕਿਹਾ ਉਹਦੀ ਸੱਸ ਇਸ ਤਰ੍ਹਾਂ, ਉਹਦੀ ਸੱਸ ਇਸ ਤਰ੍ਹਾਂ। ਤੇ ਮਤਲਬ ਮੇਰੇ ਨਾਲ ਨਹੀਂ ਮਤਲਬ ਉਹ ਕਹਿੰਦੇ ਕਿ ਗੁੱਡੀ ਦੀ ਸੱਸ ਤਕੜੀ ਆ, ਮਤਲਬ ਮੇਰੀ ਸੱਸ ਦੀ ਉਮਰ ਉਦੋਂ 50 ਸਾਲ ਸੀਗੀ ਵੀ ਪਤਾ ਨਹੀਂ ਕੋਈ ਉਹਦੇ ਵਿੱਚ ਕੁਛ ਕਿਹਾ ਹੀ ਹੋਣਾ ਵੀ ਠੀਕ ਤਰ੍ਹਾਂ ਆਪਣੇ ਧੀ ਪੁੱਤ ਨੂੰ ਮੱਤ ਹੀ ਦਿੰਦਾ ਹੈ ਕਿ ਹਾਜ਼ਰ ਵੀ ਹਾਂ ਵੀ ਕੋਈ ਬੁੜੀ ਤਾਂ ਹੈ ਨਹੀਂ ਗੀ, ਉਹ ਤੇ ਜਵਾਨ ਆ ਤੇ ਠੀਕ ਤਰ੍ਹਾਂ ਹੁਣ ਦੇਖੋ ਕਿਵੇਂ ਗਾ ਅੱਗੇ ਹੁੰਦਾ ਹੈ ਜੀ। ਤੇ ਬੁਲਾਉਂਦੇ ਕੀ ਕਹਿੰਦੇ ਤੁਸੀਂ ਫਾਦਰ ਸਾਹਿਬ ਨੂੰ? ਦੂਜੀ ਆਪਦੀ ਮਾਂ ਜਿਹੜੀ ਛੋਟੀ ਬੇਬੇ ਆ, ਤੇ ਅਸੀਂ ਵੱਡੀ ਬੇਬੇ ਦੇ ਨਾਲ ਹੀ ਜਾਦੇ ਮਤਲਬ ਉਹਨਾਂ ਨੇ ਹੀ ਪਾਲਿਆ ਹੈਗਾ ਸਾਨੂੰ ਜਿਆਦਾ। ਸਾਡੀ ਮਾਂ ਤਾਂ ਕੰਮ ਕਰਦੀ ਰਹਿੰਦੀ ਸੀਗੀ ਤੇ ਜਦੋਂ ਕੋਈ ਬਿਮਾਰ ਵੀ ਹੋਣਾ ਨਾ ਤੇ ਸਾਡੀ ਵੱਡੀ ਬੇਬੇ ਨੂੰ ਕਹਿਣਾ ਵੀ ਤੂੰ ਹੀ ਦਵਾਈ ਦਵਾਉਣੀ ਆ ਇਹਨੂੰ, ਤੇ ਅਸੀਂ ਉਹਨਾਂ ਦੇ ਨਾਲ ਹੀ ਪੈਂਦੇ ਰਹੇ ਆ। ਅਸੀਂ ਆਪਣੀ ਮਾਂ ਤੋਂ ਤਾਂ ਡਰਦੇ ਹੁੰਦੇ ਸੀ। ਤੇ ਮਤਲਬ ਮੈਂ ਇਹ ਕਹਿਣੀ ਆ ਕਿ ਸਾਡੇ ਮਾਂ ਬਾਪ ਜੇ ਨਹੀਂ ਆ ਨਾ, ਉਹ ਨਹੀਂ, ਮੈਨੂੰ ਨੀ ਲੱਗਦਾ ਉਹ ਹੈ ਨੀ ਗੇ। ਉਹ ਸਾਡੇ ਅੰਦਰ ਰਗ ਰਗ ਦੇ ਵਿੱਚ ਅਸੀਂ ਸਾਡੇ ਵਿੱਚ ਵਸੇ ਹੋਏ ਆ, ਅਸੀਂ ਹਰ ਵੇਲੇ ਯਾਦ ਕਰਦੇ ਆ। ਮੈਂ ਕਦੇ ਇਹ ਵੀ ਨੀ ਕਿਹਾ ਗਾ ਕਿ ਉਹ ਨਹੀਂ ਹੈ, ਹੁਣ ਤਾਂ ਉਦੋਂ ਵੀ ਜ਼ਿਆਦਾ ਸਾਡੇ ਨਾਲ ਆ, ਪਹਿਲਾਂ ਨਾਲੋਂ ਵੀ ਜਦੋਂ ਨਿੱਕੇ ਸੀ ਉਹਨਾਂ ਦੀਆਂ ਗੱਲਾਂ ਸੀ ਜਦ ਯਾਦ ਕਰਦੇ, ਉਹਨਾਂ ਦੀਆਂ ਸਿੱਖਿਆਵਾਂ ਯਾਦ ਕਰਦੇ ਤੇ ਉਸ ਤੋਂ ਵੱਧ ਨਾਲ ਉਦੋਂ ਹੋ ਸਕਦਾ ਉਨੀ ਗੱਲ ਉਹਨਾਂ ਨੇ ਨਾ ਸੁਣਦੇ ਹੋਈ ਹੈ, ਪਰ ਹੁਣ ਬਾਅਦ ਦੇ ਵਿੱਚ ਤੇ ਹਾਂਜੀ ਨਹੀਂ, ਉਦੋਂ ਜਿਹੜਾ ਆਪਣਾ ਜਵਾਨਾ ਸੀ ਨਾ ਉਦੋਂ ਆਪਾਂ ਸੁਣਦੇ ਹੀ ਸੀਗੇ ਤੇ ਗੱਲ ਕਰਦੇ ਨਹੀਂ ਸੀ ਉਹਦੇ ਬਾਰੇ। ਹਾਂਜੀ ਹਾਂਜੀ। ਤੇ ਫਿਰ ਮੇਰੇ ਫਾਦਰ ਨੇ ਮੇਰੇ ਪੈਰ ਥੋੜੇ ਜਿਹੇ ਮਤਲਬ ਹਾਈਟ ਦੇ ਮੁਤਾਬਕ ਵੱਡੇ ਸੀ, ਕਹਿੰਦੇ ਨਾ ਗੁੱਡੀ ਦੇ ਸਹੁਰਿਆਂ ਨੂੰ ਜੁੱਤੀ ਦਾ ਨਾਪ ਨਹੀਂ ਭੇਜਣਾ, ਕੋਈ ਐਵੇਂ ਨਜ਼ਰ ਲਾ ਦੂਗਾ। ਹਾਂਜੀ, ਤੇ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਮਤਲਬ ਨਾ ਕਿੰਨੀਆਂ ਗੱਲਾਂ ਦੱਸੀ ਜਾਈਏ ਵੀ ਹਰ ਇੱਕ ਪਾਸੇ ਧਿਆਨ ਦਿੰਦੇ ਸੀ ਕਿ ਮੇਰਾ ਧੀ ਪੁੱਤ ਕਿਸ ਤਰ੍ਹਾਂ ਦਾ ਹੈਗਾ ਇਹ। ਬਿਲਕੁਲ ਬਿਲਕੁਲ, ਚਲੋ ਤੇ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ ਹੈਪੀ ਫਾਦਰ ਡੇ। ਤੇ ਮਤਲਬ ਮੈਂ ਇਹੀ ਚਾਹੁੰਦੀ ਹਾਂ ਕਿ ਇਹ ਨਾ ਆਖੀਏ ਸਾਡੇ ਫਾਦਰ ਚਲੇ ਗਏ, ਹੁਣ ਤਾਂ ਸਾਡੇ ਮਾਂ ਪਿਓ ਜ਼ਿਆਦਾ ਅੰਦਰ ਆ, ਜਿਹੜੀਆਂ ਚੀਜ਼ਾਂ ਦੂਰ ਜਾ ਵੜਦੀਆਂ ਨਾ ਉਹ ਸਾਡੇ ਅੰਦਰ ਵੜ ਜਾਂਦੀਆਂ। ਬਿਲਕੁਲ ਜੀ, ਬਿਲਕੁਲ ਬਿਲਕੁਲ, ਚਲੋ ਮਿਹਰਬਾਨੀ। ਹਾਂਜੀ, ਬਸ ਸਾਰਿਆਂ ਦਾ ਬਹੁਤ ਧੰਨਵਾਦ ਤੁਹਾਡਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਉਂਦੇ ਰਹੋ। ਹਰਜੀਤ ਸਿੰਘ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ, ਹਾਂਜੀ, ਕੀ ਕਹਿਣਾ ਚਾਹੁੰਦੇ? ਮੈਂ ਫਾਦਰ ਦੇ ਤੇ ਗੀਤ ਲਿਖਿਆ ਜੀ। ਜੀ ਜੀ, ਸੁਣਾਓ ਜੀ। ਉਹ ਸੁਣਾਉਣਾ ਜੀ ਤੁਹਾਨੂੰ। ਬਾਪੂ ਜੀ ਦੇ ਸਿਰ ਤੇ ਮੌਜਾਂ ਹੁੰਦੀਆਂ ਬਥੇਰੀਆਂ, ਹੌਸਲੇ
ਬਨੇਰੀ ਨੇ ਸਿਗੇਰੀਆਂ ਬਾਪੂ ਜੀ ਦੇ ਸਰੀ ਤੇ ਮੌਜਾਂ ਹੁੰਦੀਆਂ ਬਥੇਰੀਆਂ ਬਾਪੂ ਜੀ ਦੇ ਸਰੀ ਤੇ ਬਚਪਨ ਬੀਤ ਗਿਆ ਹੋਏ ਜਵਾਨ ਸੀ ਰੀਝਾਂ ਕਰਦੇ ਪੂਰੀਆਂ ਬਾਪੂ ਜੀ ਤੇ ਮਾਣ ਸੀ ਪੱਠਿਆਂ ਦੀਆਂ ਵੱਡ ਵੱਡ ਲਾ ਦਿੰਦੇ ਟੇਰੀਆਂ ਬਾਪੂ ਜੀ ਦੇ ਸਰੀਰ ਤੇ ਮੌਜਾਂ ਹੁੰਦੀਆਂ ਬਥੇਰੀਆਂ ਬਾਪੂ ਜੀ ਦੇ ਸਿਰ ਤੇ ਮੇਲੇ ਜਾਂਦੇ ਅਸੀਂ ਪੰਘੂੜੇ ਰੇ ਝੂਟਦੇ ਖਾੜਿਆਂ ਚ ਗਾਉਣ ਵਾਲਿਆਂ ਦੇ ਬੋਲ ਸੀ ਉਹ ਕੂਕਦੇ ਰੌਣਕ ਸੀ ਹੁੰਦੀ ਪਹਿਲਵਾਨਾਂ ਦੀਆਂ ਲੱਗਦੀਆਂ ਸੀ ਮਿਹਰਬਾਨੀ ਜੀ ਬਹੁਤ ਮਿਹਰਬਾਨੀ। ਹੈਲੋ ਜੀ ਸਤਿ ਸ਼੍ਰੀ ਅਕਾਲ ਸਰਦਾਰ ਸੁਰਿੰਦਰ ਸਿੰਘ ਜੀ। ਸਰਦਾਰ ਜਗਤਾਰ ਸਿੰਘ ਜੱਗੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ ਸਰ, ਹਾਂਜੀ ਜੀ, ਬਾਪੂਆਂ ਦੀ ਗੱਲ ਕਰ ਰਹੇ ਹਾਂ। ਹਾਂਜੀ ਹਾਂਜੀ, ਮੈਂ ਕਿਹਾ ਜੀ ਬਾਪੂਆਂ ਨੂੰ ਯਾਦ ਕਰ ਲਈਏ। ਉੱਦਾਂ ਤਾਂ ਕਈ ਤਾਂ ਹੁਣ ਮੇਰੇ ਵਰਗੇ ਪਹਿਲਾਂ ਤਾਂ ਨਹੀਂ ਯਾਦ ਕਰਦੇ, ਬਾਅਦ 'ਚ ਫਿਰ ਜ਼ਿਆਦਾ ਕਰਦੇ ਆ। ਆਪਣੇ ਪਿੰਡਾਂ ਦਾ ਰੋਜ਼ ਫਾਦਰ ਡੇ ਹੁੰਦਾ, ਦੂਏ ਦਿਨ ਸਰਵਿਸ ਵੀ ਹੋ ਜਾਂਦੀ ਸੀ ਕਦੇ ਕਦੇ। ਆਹੋ, ਉਹਨਾਂ ਨੂੰ ਉਡੀਕ ਕਰਨ ਦੀ ਲੋੜ ਨਹੀਂ ਹੁੰਦੀ ਫਾਦਰ ਡੇ ਦੀ, ਉਹ ਤਾਂ ਜਦੋਂ ਮਰਜ਼ੀ। ਅੱਜ ਕੱਲ੍ਹ ਉਹ ਚੀਜ਼ ਸਰਵਿਸ ਵਾਲੀ ਗੱਲ ਤਾਂ ਭੁੱਲ ਹੀ ਜਾਓ ਅੱਜ ਕੱਲ੍ਹ। ਨਾ ਜੀ ਨਾ, ਅੱਜ ਕੱਲ੍ਹ ਉਂਗਲ ਹੀ ਨਾ। ਅੱਗੇ ਦੇਖੋ ਪਤਾ ਨਹੀਂ ਜੇ ਭੈਣ ਜੀ ਦੱਸ ਕੇ ਗਿਆ ਸਾਂਝੇ, ਸਾਡੇ ਵੀ ਇੱਦਾਂ ਸਾਂਝੇ ਪਰਵਾਹ, ਸਾਨੂੰ 40 ਸਾਲਾਂ ਦੇ ਸਾਨੂੰ ਪਤਾ ਲੱਗਾ ਸਾਡਾ ਬਾਪੂ ਕੌਣ ਹੈ ਤੇ ਚਾਚਾ ਕੌਣ ਹੈ। ਬਾਈ ਕੋਈ ਜਿਹਾ ਹੀ ਹੁੰਦਾ ਸੀ, ਸਾਰਾ ਪਰਿਵਾਰ ਸਾਂਝਾ ਹੁੰਦਾ ਸੀ। ਮਾੜਾ ਹੋਰ ਭਾਜੀ ਨੂੰ ਸਾਰਿਆਂ ਨੇ ਪਾਪਾ ਜੀ। ਹਾਂਜੀ ਸੁਰਿੰਦਰ ਸਿੰਘ ਜੀ, ਤੇ ਪਾਪਾ ਜੀ ਕਹਿੰਦੇ ਸੀ ਤੁਸੀਂ, ਨਾਮ ਉਹਨਾਂ ਦਾ ਕੀ ਸੀ? ਦਰਾਰ ਸਿੰਘ ਸੇਵਾ ਜੀ। ਸਰ ਦਰਾਰ ਸਿੰਘ, ਠੀਕ ਹੈ ਜੀ। ਹਾਂਜੀ ਦਰਾਰ ਸਿੰਘ ਸੇਵਾ ਜੀ ਉਹਨਾਂ ਨੂੰ, ਹਾਂ ਬਾਬਾ ਦਰਾਰ ਸਿੰਘ, ਦਰਾਰ ਸਿੰਘ ਬਾਬਾ ਸਾਡੀ ਨੂੰ ਇੱਥੇ। ਵਾਹ ਜੀ ਵਾਹ। ਹਾਂਜੀ ਹਾਂਜੀ, ਸ਼ੇਰ ਗਿੱਲ ਬਾਬਾ ਵੀ ਕਹਿੰਦੇ ਸੀ ਕਈ। ਅੱਛਾ, ਤੇ ਹਾਂਜੀ ਹਾਂਜੀ, ਉਹ ਫਿਰ ਗੁਰਦੁਆਰਿਆਂ 'ਚ ਪ੍ਰਚਾਰ ਫਿਰ ਕਰਦੇ ਰਹਿੰਦੇ ਸੀਗੇ, ਤਾਂ ਆਪਾਂ ਤੁਸੀਂ ਤਾਂ ਬਾਅਦ 'ਚ ਆਏ ਹਾਂ ਕਾਫੀ ਇੱਥੇ ਜਿੱਦਾਂ ਸਾਰਿਆਂ ਜੀ। ਹਾਂਜੀ ਠੀਕ ਹੈ ਠੀਕ ਹੈ। ਤੇ ਸਟਾਫਟਨ ਬਹੁਤ ਹੁੰਦਾ ਸੀ ਉਹਨਾਂ ਦਾ ਕਮੇਟੀ ਦੇ ਨਾਲ ਮੇਲ ਜੋਲ। ਅੱਛਾ ਜੀ, ਹਾਂਜੀ ਹਾਂਜੀ, ਤੇ ਬਾਕੀ ਕਬੱਡੀਆਂ ਕਬੱਡੀਆਂ ਕਰਕੇ ਵੀ ਮੋਹਰੇ ਰਹਿੰਦੇ ਹੁੰਦੇ ਸੀ। ਅਸੀਂ ਇਸ ਐਤਵਾਰ ਨੂੰ ਸਟਾਕਟਨ ਕਰਨਾ ਪ੍ਰੋਗਰਾਮ ਰਿਕਾਰਡ ਇੱਕ। ਅੱਛਾ ਜੀ, ਗੁਰਦੁਆਰੇ? ਹਾਂ 2 ਵਜੇ ਗੁਰਦੁਆਰੇ, ਤੇ ਮੁੱਦਾ ਪ੍ਰੋਗਰਾਮ ਰਿਕਾਰਡ ਕਰਨਾ, ਤੇ ਜੇ ਹੋਇਆ ਸੂਤ ਤਾਂ ਮਾਰ ਲਿਓ ਕਿਹੜਾ। ਮਾਰ ਦਿਆਂਗੇ ਜੀ, 2 ਵਜੇ ਆ ਜਾਓ ਉੱਥੇ। ਤੇ ਠੀਕ ਹੈ। ਹਾਂ ਜੀ, ਇੱਕ ਹੈਗਾ ਬਾਪੂ, ਕਹਿੰਦੇ ਭਈ ਇੱਕ ਬਾਪੂ ਕਰਜ਼ੇ ਨੇ ਖਾ ਲਿਆ ਜੀ। ਜੀ, ਗਿਆ ਸੀ ਦਾਣਿਆਂ ਦੀ ਉਹ ਟਰਾਲੀ ਭਰ ਕੇ ਸਾਡੇ ਸਾਰਿਆਂ ਨਾਲ ਕਿੰਨੇ ਵਾਅਦੇ ਕਰਕੇ। ਜੀ, ਦਾਦੀ ਦੀ ਟੁੱਟੀ ਐਨਕ ਲੈ ਕੇ ਨਹੀਂ ਮੁੜਿਆ, ਬੱਚੇ ਪੁੱਛਦੇ ਮਾਂ ਨੂੰ ਬਾਪੂ ਕਿਉਂ ਨਹੀਂ ਮੁੜਿਆ। ਜੀ, ਫਟੇ ਪੁਰਾਣੇ ਸੂਟ ਤੇਰੇ ਮਾਂ ਕਿੰਨੇ ਪੁਰਾਣੇ, ਮੰਜਿਆਂ ਤੇ ਗੱਠਾਂ ਚੁੱਭਦੀਆਂ ਹੋਏ ਬਾਣ ਪੁਰਾਣੇ, ਸਾਨੂੰ ਵੀ ਨਵਾਂ ਕੋਈ ਖਿਡੌਣਾ ਨਹੀਂ ਜੁੜਿਆ, ਬੱਚੇ ਪੁੱਛਦੇ ਮਾਂ ਨੂੰ ਬਾਪੂ ਕਿਉਂ ਨਹੀਂ ਮੁੜਿਆ। ਜੀ, ਦਾਦੀ ਦੀ ਸੀ ਐਨਕ ਲੀਰਾਂ ਨਾਲ ਜੋੜੀ, ਦਾਦੇ ਦੀ ਜੁੱਤੀ ਵਿੱਚ ਹੋਈ ਵੱਡੀ ਮੋਰੀ, ਬਾਪੂ ਵੀ ਜਾਂਦਾ ਸੀ ਵਿੱਚੋਂ ਵਿੱਚ ਖੁਰਿਆ, ਬੱਚੇ ਪੁੱਛਦੇ ਮਾਂ ਨੂੰ ਬਾਪੂ ਕਿਉਂ ਨਹੀਂ ਮੁੜਿਆ। ਜੀ, ਬਾਪੂ ਨੇ ਸੀ ਮੰਡੀ ਜਾ ਅੱਜ ਨੋਟ ਕਮਾਉਣੇ, ਬਾਪੂ ਨੇ ਸੀ ਮੰਡੀ ਜਾ ਕੇ ਅੱਜ ਨੋਟ ਕਮਾਉਣੇ, ਸਾਰੇ ਲਾਮੇ ਸਾਡੇ ਸੀ ਉਸਨੇ ਲਾਉਣੇ, ਕਿਉਂ ਸਾਡਾ ਪਿੰਡ ਹੈ ਉਹਨੂੰ ਅੱਜ ਲੱਭਣ ਤੁਰਿਆ, ਬੱਚੇ ਪੁੱਛਦੇ ਮਾਂ ਨੂੰ ਬਾਪੂ ਨਹੀਂ ਮੁੜਿਆ। ਦਵਿੰਦਰਾ ਬਾਪੂ ਸੀ ਫਿਰ ਖਬਰ ਇੱਕ ਬਣਿਆ, ਕਹਿੰਦੇ ਬਲੀ ਕਰਜ਼ੇ ਦੀ ਹੈ ਹੋਰ ਇੱਕ ਚੜਿਆ, ਵੱਟਿਆ ਨਹੀਂ ਸੀ ਆਨਾ ਨਹੀਂ ਸੀ ਕਰਜ਼ਾ ਮੁੜਿਆ, ਵੱਟਿਆ ਨਹੀਂ ਸੀ ਆਨਾ ਨਹੀਂ ਸੀ ਕਰਜ਼ਾ ਮੁੜਿਆ, ਬਸ ਇਸੇ ਕਰਕੇ ਬੱਚਿਓ ਤੁਹਾਡਾ ਬਾਪੂ ਨਹੀਂ ਮੁੜਿਆ, ਕਰਜ਼ੇ ਨੇ ਖਾ ਲਿਆ ਬੱਚਿਓ ਤੁਹਾਡਾ ਬਾਪੂ ਨਹੀਂ ਮੁੜਿਆ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਵਾਕਿਆ ਜੋ ਇੱਕ ਗਾਣਾ ਬਲਜੀਤ ਮਾਲੇ ਦਾ ਵਿਆਹ ਸੀ, ਬੜਾ ਮਸ਼ਹੂਰ ਰਿਹਾ ਸੀ, ਜੋ ਮੌਜਾਂ ਭੁੱਲਦੀਆਂ ਨਹੀਂ ਜੋ ਬਾਪੂ ਦੇ ਸਿਰ 'ਤੇ ਕਰੀਆਂ। ਸਮਾਂ ਭੱਜਾ ਜਾਂਦਾ, ਗੱਲਾਂ ਹਜੇ ਕਾਫੀ ਜਿਹੜੀਆਂ ਹੈਗੀਆਂ, ਯੋਗਾ ਦਾ ਕਾਫੀ ਕੁਛ ਸੀਗਾ, ਉਹ ਵੀ ਚਲੋ ਦੇਖਦੇ ਹਾਂ, ਨਾ ਹੋ ਤਾਂ ਕੱਲ੍ਹ ਨੂੰ ਗੱਲ ਕਰਾਂਗੇ ਜੇ ਟਾਈਮ ਲੱਗਿਆ। ਪਰ ਅੱਜ ਬਾਪੂ ਦੀ ਗੱਲ ਚੱਲਦੀ ਹੈ, ਤਾਂ ਗੀਤ ਮੈਂ ਜ਼ਰੂਰ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਬਲਜੀਤ ਮਾਲਵੇ ਨੇ ਗਾਇਆ ਹੋਇਆ, ਉਹ ਮੌਜਾਂ ਭੁੱਲਦੀਆਂ ਨਹੀਂ ਜੋ ਬਾਪੂ ਦੇ ਸਿਰ 'ਤੇ ਕਰੀਆਂ,
ਸੋ ਅੱਜ ਬਾਪੂਆਂ ਨੂੰ ਸਮਰਪਿਤ ਆ ਜੀ ਦਿਨ। ਔਰ ਮੇਰਾ ਖਿਆਲ ਆ ਵੀ ਜਿਹੜੇ ਇਹ ਕਲਾਕਾਰ ਵੀ ਨੇ ਉਹ ਬਾਪੂ ਕਹਿੰਦੇ ਤਾਂ ਹੈ ਗਾਣਿਆਂ ਦੇ ਵਿੱਚ ਸਾਰੇ ਹੀ ਬਾਪੂ, ਅਤੇ ਮੈਨੂੰ ਨਹੀਂ ਲੱਗਦਾ ਕੋਈ ਬਾਪੂ ਉੱਦਾਂ ਕਹਿੰਦਾ ਹੋਊਗਾ। ਉੱਦਾਂ ਤਾਂ ਜਿਹੜੇ ਵੱਖਰੇ ਵੱਖਰੇ ਤਰੀਕਿਆਂ ਨਾਲ ਜਿਹੜੇ ਅੱਜ ਕੱਲ੍ਹ ਦੇ ਹੈਗੇ ਉਹ ਤਾਂ ਡੈਡੀ ਕਹਿੰਦੇ ਹੋਣੇ ਆ, ਪੁਰਾਣੇ ਪਾਪਾ ਜੀ ਕਹਿੰਦੇ ਹੋਣਗੇ। ਅਤੇ ਬਾਪੂ ਮੈਂ ਸੰਬੋਧਨ ਕਰਕੇ ਕਿਸੇ ਨੂੰ ਬਾਪੂ ਬਾਪੂ ਜੀ ਬਹੁਤ ਘੱਟ ਮੈਂ ਸੁਣਿਆ ਘਰਾਂ ਦੇ ਵਿੱਚ, ਹੋ ਸਕਦਾ ਕਹਿੰਦੇ ਵੀ ਹੋਣ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੱਗੀ ਜੀ। ਜੀ ਸਰ, ਮੈਂ ਗੁਰਦੇਵ ਢੀਂਡਸਾ ਲੋਸ ਐਂਜਲਸ ਤੋਂ ਜੀ। ਢੀਂਡਸਾ ਸਾਹਿਬ ਸਵਾਗਤ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ? ਸਮਾਂ ਥੋੜ੍ਹਾ ਹੀ ਆਪਣੇ ਕੋਲ ਅੱਜ। ਹਾਂਜੀ, ਬਸ ਅਸੀਂ ਆਪਣੇ ਫਾਦਰ ਨੂੰ, ਮੈਂ ਤਾਂ ਪਾਪਾ ਕਹਿੰਦਾ ਹੁੰਦਾ ਸੀ ਜੀ। ਅੱਛਾ ਜੀ, ਕੀ ਨਾਮ ਕੀ ਸੀ ਉਹਨਾਂ ਦਾ? ਬਖਸ਼ੀਸ਼ ਸਿੰਘ। ਵਾਹ ਜੀ ਵਾਹ। ਵੈਸੇ ਪਾਪਾ ਮੇਰੇ ਖਿਆਲ ਜ਼ਿਆਦਾਤਰ ਲੋਕ ਪਾਪਾ ਜੀ ਆਪਣੇ ਕਹਿੰਦੇ ਸੀ, ਪਾਪਾ ਫਿਰ ਕਹਿਣ ਲੱਗ ਪਏ ਪਾਪਾ ਤੋਂ ਪਾਪਾ। ਡੈਡੀ ਤਾਂ ਬਹੁਤ ਘੱਟ ਕਹਿੰਦੇ ਸੀ ਪਹਿਲਾਂ ਪਿੰਡਾਂ 'ਚ। ਡੈਡੀ ਤਾਂ ਅਸੀਂ ਇੰਗਲੈਂਡ ਜਾ ਕੇ ਕਹਿਣ ਲੱਗ ਪਏ ਸੀਗੇ, ਪਹਿਲਾਂ ਇੰਡੀਆ 'ਚ ਮੈਂ ਪਾਪਾ ਹੀ ਕਹਿੰਦਾ ਹੁੰਦਾ ਸੀ, ਇਕੱਲਾ ਸਿਰ ਪਾਪਾ। ਅੱਛਾ ਅੱਛਾ ਜੀ। ਹਾਂਜੀ, ਅਤੇ ਮੈਂ ਆਪਣੇ ਪਾਪੇ ਦੇ ਚਾਰ ਲੈਣਾਂ ਬੋਲਣੀਆਂ, ਸਿਰਫ ਚਾਰ ਹੀ ਜੀ ਆਪਣੇ। ਉੱਦਾਂ ਤਾਂ ਤੁਸੀਂ ਉਹ ਬਲਜੀਤ ਮਾਲਵੇ ਦਾ ਗਾਣਾ ਸੁਣਾ ਤਾ, ਉਹਦੀਆਂ ਚਾਰ ਲੈਣਾਂ, ਮੁੱਢਲੀਆਂ ਚਾਰ ਲੈਣਾਂ। ਜੀ ਜੀ, ਸੁਣਾ ਦਿਓ, ਸੁਣਾ ਦਿਓ। ਹਾਂਜੀ। ਉਹ ਪਾਪਾ ਸਾਡਾ ਲੱਕ ਤੋੜ ਕੇ ਕਰਦਾ ਰਿਹਾ ਕਮਾਈਆਂ ਸੀ, ਬਈ ਸਾਡਾ ਕੰਮ ਸੀ ਬੁੱਲੇ ਵੱਢਣਾ, ਐਸ਼ਾਂ ਖੂਬ ਉਡਾਈਆਂ ਸੀ। ਬਹੁਤ ਮਿਹਰਬਾਨੀ ਕਾਲ ਕਰ ਲਈ। ਹੈਲੋ ਜੀ, ਸਤਿ ਸ਼੍ਰੀ ਅਕਾਲ, ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ, ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਹਾਂਜੀ, ਆਖਰੀ ਕਾਲ ਹੋਏਗੀ। ਹਾਂਜੀ ਹਾਂਜੀ, ਮੈਂ ਦਰਸ਼ਕਾਂ ਨੂੰ ਦੱਸ ਰਿਹਾ ਆਖਰੀ ਕਾਲ ਹੋਏਗੀ, ਬਾਕੀ ਕਾਲਾਂ ਨਹੀਂ ਲੈ ਹੋਣੀਆਂ। ਹਾਂਜੀ, ਆਪਣੇ ਪਿੰਡਾਂ ਵਿੱਚ 30-35 ਫੌਜੀ ਹੁੰਦੇ ਸੀ ਅੱਗੇ ਫੌਜ ਦੇ ਵਿੱਚ ਬੰਦੇ। ਅੱਛਾ ਜੀ ਜੀ। ਤੇ ਇੱਕ ਗਾਣਾ ਭੰਗੜਾ ਫਿਲਮ, ਤੁਹਾਡਾ ਤਾਂ ਸ਼ਾਇਦ ਜਨਮ ਨਹੀਂ ਹੋਇਆ ਹੋਣਾ, ਮੈਂ ਬਹੁਤ ਛੋਟਾ ਸੀ, ਇੱਕ ਭੰਗੜਾ ਫਿਲਮ ਆਈ ਸੀ ਉਦੋਂ, ਉਹਦੇ ਵਿੱਚ ਸੁੰਦਰ, ਨਿਸ਼ੀ ਤੇ ਗੋਪਾਲ ਸਹਿਗਲ ਸੀ ਜੀ। ਉਹਦੇ ਵਿੱਚ ਇੱਕ ਗਾਣਾ ਸੀ, ਛੇਤੀ ਡੋਲੀ ਤੋਰ ਬਾਬਲਾ, ਮੇਰਾ ਚੰਨ ਨੌਕਰ ਸਰਕਾਰੀ, ਬਹੁਤੇ ਦਿਨ ਜਾਂਜਨਾ ਰੱਖੀ ਸਾਡੀ ਘਰ ਦੇ ਤੂੰ ਕੱਲ ਦੀ ਤਿਆਰੀ। ਬਹੁਤ ਹੀ ਸ਼ਾਨਦਾਰ ਗਾਣਾ ਸੀ, ਮੈਨੂੰ ਯਾਦ ਨਹੀਂ ਆ ਰਿਹਾ ਕਿੰਨਾ ਨੇ ਗਾਇਆ ਸੀ, ਤਿੰਨ ਚਾਰ ਔਰਤਾਂ ਨੇ ਰਲ ਕੇ ਗਾਇਆ ਹੋਇਆ। ਅੱਛਾ, ਉਹ ਫਿਰ ਜਦੋਂ ਜਿਹੜੀ ਬਰਾਤ ਜਦੋਂ ਆ ਕੇ ਪਿੰਡ ਦੇ ਮੋੜ ਤੇ ਖਾਧੀ ਸੀ ਨਾ, ਪੰਚਾਇਤ ਅੱਗੋਂ ਲੈਣ ਜਾਂਦੀ ਸੀ, ਬੜਾ ਸ਼ਾਨਦਾਰ, ਅਸੀਂ ਵੀ ਨਿਆਣੇ ਭੱਜ ਕੇ ਜਾਂਦੇ ਸੀ, ਮੂਹਰੇ ਬਾਜਾ ਬਾਜਾ ਜਾਂਦਾ, ਬੱਸ ਦੇ ਉੱਤੇ ਸਪੀਕਰ ਲਾ ਦੇਣਾ, ਲਾਊਡ ਸਪੀਕਰ ਵਾਲੇ ਨੇ ਸਪੀਕਰ ਵੱਜਦਾ ਜਾਣਾ, ਪਿੰਡ ਦੇ ਨੇੜੇ ਆ ਕੇ ਉਹਨੇ ਇਹੀ ਗਾਣਾ ਲਾਉਣਾ, ਬੜਾ ਸ਼ਾਨਦਾਰ। ਹਾਂਜੀ, ਬਹੁਤ ਸ਼ਾਨਦਾਰ ਮਾਹੌਲ ਹੁੰਦਾ ਸੀ, ਤੇ ਮਤਲਬ ਬਾਬਲ ਜਿਹੜਾ ਨਾ, ਬਾਬਲ ਤੁਹਾਡਾ, ਬਾਬਲ ਵਰਗਾ ਕੋਈ ਹੋਰ ਨਹੀਂ ਬਣ ਸਕਦਾ। ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਸੀਗਾ ਜੀ? ਕੀ ਕਹਿ ਪਾਪਾ ਜੀ, ਕੀ ਕਹਿ ਕੇ ਬੁਲਾਉਂਦੇ ਸੀ? ਮੇਰੇ ਫਾਦਰ ਦਾ ਨਾਮ ਸੀ ਸਰਦਾਰ ਦਲੀਪ ਸਿੰਘ। ਅੱਛਾ ਜੀ। ਅੱਛਾ, ਮੈਂ ਆਪਣੀ ਮਾਂ ਨੂੰ ਕਹਿਣਾ ਜੇ ਦੇਖ, ਮੇਰੇ ਅਸੀਂ ਬਾਈ ਜੀ ਕਹਿਣ ਸੀ, ਬਾਈ ਜੀ ਦਾ ਨਾਂ ਕਿੰਨਾ ਸੋਹਣਾ, ਦਲੀਪ ਐਕਟਰ। ਮੇਰੇ ਫਾਦਰ ਨੇ ਕਹਿਣਾ, ਦਿਆਲ ਜੀ ਕਹਿੰਦੇ, ਮੇਰੇ ਵੱਡੇ, ਤੁਹਾਨੂੰ ਪਤਾ ਨਾ ਕਿ ਵੱਡੇ ਪੁੱਤ ਦੇ ਨਾਂ ਤੇ ਹੀ ਆਪਣੀ ਘਰ ਵਾਲੀ ਨੂੰ ਜਾਂ ਘਰ ਵਾਲੇ ਨੂੰ ਨਾਂ ਲੈ ਕੇ ਬੁਲਾਉਂਦੇ ਹੁੰਦੇ ਸੀ, ਮਜ਼ਾਕ ਕਰਦਾ, ਮੇਰੀ ਮਦਰ ਨੇ ਵੀ ਕਹਿਣਾ ਹਰਦਿਆਲ ਦੇ ਬਾਈ ਮਜ਼ਾਕ ਹੀ ਕਰਦਾ। ਅੱਛਾ, ਮੈਨੂੰ ਨਾ ਫਿਰ ਮਿਊਨਸਪੈਲਿਟੀ ਦੇ ਨਾਲ ਕੰਮ ਕਰਦੇ ਲੁਧਿਆਣੇ, ਅੱਧੀ ਛੁੱਟੀ ਤੋਂ ਬਾਅਦ ਛੁੱਟੀ ਕਰ ਦਿੰਦੇ ਸੀ ਦੁਸਹਿਰੇ ਵਾਲ ਜਾਣ, ਤੇ ਮੈਨੂੰ ਨਾਲ ਲੈ ਜਾਣਾ, ਚਲੋ ਵੀ ਮੁੰਡਿਆਂ ਤੇ ਮੈਂ ਮੇਲਾ ਦਿਖਾ ਦੇਣਾ, ਆਪਣੇ ਮੋਢਿਆਂ ਤੇ ਬਿਠਾ ਕੇ ਲੁਧਿਆਣੇ ਗ੍ਰੇਸੀ ਗਰਾਊਂਡ ਦੇ ਵਿੱਚ ਉਦੋਂ ਮੇਲਾ ਲੱਗਦਾ ਸੀ, ਉੱਥੇ ਮੈਨੂੰ ਮੇਲਾ ਦਿਖਾਉਣਾ, ਤੇ ਮੈਨੂੰ ਕਹਿਣਾ ਵਿੱਚ ਕੀ ਖਾਣਾ, ਮੈਂ ਕਹਿਣਾ ਜੀ ਜਲੇਬੀਆਂ। ਅੱਛਾ, ਜਲੇਬੀਆਂ ਖਿਲਾਉਣੀਆਂ, ਤੇ ਫਿਰ ਕਹਿਣਾ ਤੂੰ ਕੁਛ ਲੈਣਾ। ਮੇਰਾ ਨਾ ਕੁਛ ਜਨਮ ਤੋਂ ਹੀ ਧਾਰਮਿਕ ਖਿਆਲਾਂ ਵਾਲਾ ਮੇਰਾ ਵਿਚਾਰ ਆ, ਤੇ ਮੈਂ ਇਤਿਹਾਸਕ ਫੋਟੋਆਂ ਲੈਣੀਆਂ, ਕਦੀ ਭਗਵਾਨ ਕ੍ਰਿਸ਼ਨ ਦੀ ਲੈਣੀ ਸੁਦਰਸ਼ਨ ਚੱਕਰ ਚਲਾਉਂਦੇ ਹੋਏ ਦੀ, ਕਦੀ ਰਾਮ ਚੰਦਰ ਤੇ ਸੀਤਾ
ਉਹਨਾਂ ਦੇ ਪੈਰਾਂ ਵਿੱਚ ਹਨੂੰਮਾਨ ਜੀ ਬੈਠੇ ਨੇ, ਲਕਸ਼ਮਣ ਪਿੱਛੇ ਖੜਾ, ਉਹ ਫੋਟੋ ਆਪਣੇ ਗੁਰੂਆਂ ਦੀਆਂ ਫੋਟੋਆਂ, ਗੁਰੂ ਨਾਨਕ ਦੇਵ ਜੀ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ, ਇਹ ਜਿਹੀਆਂ ਫੋਟੋਆਂ ਲੈਂਦੇ ਹੁੰਦੇ ਸੀ। ਬੜਾ ਮਜ਼ਾ ਆਉਂਦਾ ਸੀ ਆਪਣੇ ਫਾਦਰ ਨਾਲ ਜਾ ਕੇ ਮੇਲੇ ਤੇ। ਬਹੁਤ ਧੰਨਵਾਦ ਜੀ, ਅੱਜ ਯਾਦ ਕਰ ਰਹੇ ਬਾਪੂਆਂ ਨੂੰ, ਬੜਾ ਵਧੀਆ ਲੱਗ ਰਿਹਾ। ਔਰ ਵਾਕਿਆ ਨਜ਼ਾਰਾ ਵੱਖਰਾ ਹੁੰਦਾ ਸੀ, ਬਾਪੂ ਜਦੋਂ ਪਕੌੜੇ ਲੈ ਕੇ ਦਿੰਦਾ ਹੁੰਦਾ ਸੀ, ਅਖਬਾਰ ਦੇ ਪੇਪਰ 'ਚ ਪਾ ਕੇ ਦਿੰਦਾ, ਚਟਨੀ ਹੇਠਾਂ ਚੋ ਜਾਂਦੀ ਸੀ, ਉਹ ਵੱਖਰਾ ਨਜ਼ਾਰਾ ਸੀ। ਜਲੇਬੀਆਂ ਦੀ ਜਿਹੜੀ ਚਾਸਣੀ ਹੁੰਦੀ, ਉਹ ਵੀ ਅਖਬਾਰ ਦੇ ਪੇਪਰ 'ਚੋਂ ਹੇਸਾਂ ਹੇਠਾਂ 'ਚੋਂ ਚੋਦੀ ਸੀ, ਉਹ ਖਾਂਦੇ ਬੜਾ ਨਜ਼ਾਰਾ ਆਉਂਦਾ। ਉਮੀਦ ਕਰਦਾ ਜੀ ਪ੍ਰੋਗਰਾਮ ਤੁਹਾਨੂੰ ਅੱਜ ਵਧੀਆ ਲੱਗਿਆ ਹੋਊਗਾ। ਜਿਨ੍ਹਾਂ ਦੇ ਬਾਪੂ ਹੈਗੇ ਸਾਰੇ ਸਹੀ ਸਲਾਮਤ ਰੱਖੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਜਿਨ੍ਹਾਂ ਦੇ ਪਰਮਾਤਮਾ ਦੇ ਕੋਲ ਪਹੁੰਚ ਗਏ ਨੇ, ਉਹਨਾਂ ਦੇ ਚਰਨਾਂ ਵਿੱਚ ਬੈਠੇ ਨੇ, ਉਹਨਾਂ ਨੂੰ ਚਰਨਾਂ ਵਿੱਚ ਹੀ ਨਿਵਾਸ ਬਖਸ਼ੇ ਪਰਮਾਤਮਾ। ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ ਜੀ। ਈਮੇਲ ਕਰ ਸਕਦੇ ਹੋ jaggi@jasbroadcasting.com ਜਾਂ ਫਿਰ info@jasbroadcasting.com, ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਮੇਰਾ ਸੈੱਲ ਨੰਬਰ 209-400-5033 ਵੱਟ, ਕਿਤੇ ਵੀ ਸੰਪਰਕ ਕਰ ਸਕਦੇ ਹੋ। ਈਵੈਂਟਸ ਵਗੈਰਾ ਸ਼ੁਰੂ ਹੋ ਗਈਆਂ ਨੇ, ਫਾਰਮਰਜ਼ ਪ੍ਰੋਟੈਸਟ ਦੀ ਗੱਲ ਕਰੀਏ ਤਾਂ ਮੈਨੂੰ ਆਹ ਵਿਸਕਾਂਸਨ ਤੋਂ ਮੈਸੇਜ ਆਇਆ ਗੁਰਚਰਨ ਗਰੇਵਾਲ ਸਾਹਿਬ ਦਾ, ਉਹ ਕਹਿੰਦੇ ਵੀ ਜਿਹੜੀ ਸਿੱਖ ਰਿਲੀਜੀਅਸ ਸੁਸਾਇਟੀ ਹੈਗੀ ਵਿਸਕਾਂਸਨ ਦੀ, ਉਹ 4 July 'ਤੇ ਅਸੀਂ ਬਕਾਇਦਾ ਫਾਰਮਰ ਦੇ ਹੱਕ ਦੇ ਵਿੱਚ ਅਸੀਂ ਉੱਥੇ ਬੈਨਰ ਲੈ ਕੇ ਜਾਵਾਂਗੇ। ਸੋ ਇਹ ਵੀ ਇੱਕ ਬੜੀ ਵਧੀਆ ਗੱਲ ਹੈ, 4 July ਆ ਰਹੀ ਹੈ, ਸਾਰੇ ਜਣੇ ਸਾਨੂੰ ਹਮਲਾ ਮਾਰਨਾ ਚਾਹੀਦਾ। ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।